ਸੁਨਹੇ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਹਾਥ ਕਲਮ ਅਗੰਮ ਮਸਤਕ ਲੇਖਾਵਤੀ ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ ਉਸਤਤ ਕਹਿਣ ਨਾ ਜਾਏ ਮੁਖ ਹੋ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲਿਹਾਰੀਆ ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ ਅਰਪੀ ਸਭ ਸੀਗਾਰ ਇਹੋ ਜੀਓ ਸਭ ਦੇਵਾ ਆਸ ਪਿਆਸੀ ਸੇਜ ਸੋਕੰਤ ਵਿਛਾਈਐ ਹਰ ਹਾਂ ਮਸਤਕ ਹੋਵੈ ਭਾਗ ਤਾ ਸਾਜਨ ਪਾਈਐ ਇਉਂ ਹਰ ਛੰਦ ਦੇ ਨਾਲ ਤਕਰੀਬਨ ਹਰ ਹਾਂ ਅੱਖਰ ਆਵੇਗਾ। ਫੁਨਹੇ ਦਾ ਇੱਕ ਇਹ ਵੀ ਅਰਥ ਹੈ, ਫੁਨਹੇ ਤੋਂ ਭਾਵ ਹੈ ਪੁਨਾ, ਪੁਨਾ ਤੋਂ ਭਾਵ ਹੈ ਵਾਰ ਵਾਰ, ਇੱਕ ਅੱਖਰ ਦਾ ਵਾਰ ਵਾਰ ਆਉਣਾ। ਅਤੇ ਤਕਰੀਬਨ ਸਾਰੇ ਛੰਦਾਂ ਨਾਲ ਮਹਾਰਾਜ ਹਰ ਹਾਂ ਲਫਜ਼ ਲਿਖ ਰਹੇ ਨੇ, ਇਹ ਵਾਰ ਵਾਰ ਆ ਰਿਹਾ, ਇਉਂ ਫੁਨਹੇ ਦੀ ਚਾਲ ਬਣਦੀ ਹੈ। ਅਤੇ ਹਰ ਪੌੜੀ ਵਿੱਚ ਹੀ ਹਰ ਹਾਂ ਜਮਕ ਲਾ ਕੇ ਫਿਰ ਅਗਲੀ ਪੰਗਤੀ ਪੜ੍ਹੀ ਜਾਵੇਗੀ। ਹਾਂਜੀ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ ਸੋਲ ਹੈ ਕੀਏ ਸੀਗਾਰ ਕੇ ਅੰਜਨ ਪਾਜਿਆ ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ ਹਰ ਹਾਂ ਕੰਤੈ ਬਾਜ ਸੀਗਾਰ ਸਭ ਬਿਰਥਾ ਜਾਈਐ ਜਿਸ ਘਰ ਵਸਿਆ ਕੰਤ ਸਾ ਵੱਡ ਭਾਗਣੇ ਤਿਸ ਬਣਿਆ ਹੱਬ ਸੀਗਾਰ ਸਾਈ ਸੋਹਾਗਣੇ ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ ਹਰ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ ਆਸਾ ਇਤੀ ਆਸਕ ਆਸ ਪੁਰਾਈਐ ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈਐ ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ ਹਰ ਹਾਂ ਸਤਿਗੁਰ ਭਏ ਦਇਆਲ ਤਾਂ ਮਨ ਠਹਿਰਾਇਆ ਆਸਾ ਇਤੀ ਆਸਕ ਆਸ ਪੁਰਾਈਐ। ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਪਾਦਸ਼ੇਦ ਛਾਪਿਆਂ ਵਿੱਚ ਕੇ ਨੂੰ ਵੱਖਰਾ ਕਰਕੇ ਛਾਪਦੇ ਨੇ ਅਤੇ ਪਾਠ ਰੱਖਦੇ ਹਨ ਆਸਾ ਇਤੀ ਆਸ ਕੇ ਆਸ ਪੁਰਾਈ ਹੈ, ਪਰ ਜੋ ਅਸਲ ਵਿੱਚ ਪੁਰਾਤਨ ਸੰਪਰਦਾਈ ਸ਼ੁੱਧ ਉਚਾਰਣ ਹੈ ਆਸਾ ਇਤੀ ਆਸਕ ਆਸ ਪੁਰਾਈ ਹੈ। ਇਹੀ ਆਪ ਜੀ ਨੇ ਪ੍ਰਮੁੱਖ ਚੇਤੇ ਰੱਖਣਾ ਜੀ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ ਮਿਟਿਆ ਆਵਾ ਗਾਉਣ ਜਾਂ ਪੂਰਾ ਪਾਇਆ ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ ਮੇਰਾ ਹਾਥ ਪਦਮ ਆਂਗਨ ਸੁਖ ਵਾਸਨਾ ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ
ਬਸੋ ਸੰਗ ਗੋਪਾਲ ਸਦਾ ਸੁਖ ਰਾਸ ਹਰ ਹਰ ਹਾਂ ਰਿੱਧ ਸਿੱਧ ਨਵ ਨਿਧ ਬਸ ਹੈ ਜਿਸ ਸਦਾ ਕਰ ਪਰ ਤ੍ਰੇ ਰਾਵਣ ਜਾਹੇ ਸੇਈ ਤਾਂ ਲਾਜੀਐ ਹੈ ਤਾਂ ਲਾਜੀਐ ਹੈ ਪਾਠ ਇਕੱਠਾ ਹੈ ਮੁੱਖ ਰੂਪ ਵਿੱਚ ਦੂਸਰੇ ਅਰਥਾਂ ਵਿੱਚ ਤਾਂ ਲਾਜੀਐ ਹੈ ਵੱਖਰਾ ਵੱਖਰਾ ਤਾਂ ਲਾਜੀਐ ਹੈ ਤਲੇ ਜਾਂਦੇ ਨੇ ਤੇਲ ਦੇ ਕੜਾਹਾਂ ਵਿੱਚ ਜੋ ਪਰ ਘਰਾਂ ਵਿੱਚ ਵਿਭਚਾਰ ਕਰਦੇ ਹਨ ਤਾਂ ਲਾਜੀਐ ਹੈ ਉਹਨਾਂ ਨੂੰ ਸ਼ਰਮਸਾਰ ਹੋਣਾ ਪੈਂਦਾ ਇਉਂ ਇਹ ਅਰਥ ਨੇ ਮੁੱਖ ਪਾਠ ਤਾਂ ਲਾਜੀਐ ਹੈ ਇਕੱਠਾ ਹੈ ਪਰ ਤ੍ਰੇ ਰਾਵਣ ਜਾਹੇ ਸੇਈ ਤਾਂ ਲਾਜੀ ਹੈ ਨਿਤ ਪ੍ਰਤ ਹਿਰ ਹੈ ਪਰ ਦਰਬ ਛਿਦਰ ਕਤ ਢਾਕੀ ਹੈ ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਾਈ ਹਰ ਹਾਂ ਸੁਨਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ ਉਪਰ ਬਨੈ ਆਕਾਸ ਤਲੈ ਧਰ ਸੋਹਤੀ ਦਹਿ ਦਿਸ ਚਮਕੈ ਬੀਜੁਲ ਮੁਖ ਕਉ ਜੋਹਤੀ ਖੋਜਤ ਫਿਰਾਉ ਵਿਦੇਸ ਪੀਓ ਕਤ ਪਾਈਐ ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ ਡਿੱਠੇ ਸਭੇ ਥਾਵ ਨਹੀਂ ਤੁਦ ਜਿਹਾ ਬਦੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ ਨਾਨਕ ਕਸਮਲ ਜਾਹ ਨਾਇਆ ਰਾਮਦਾਸ ਸਰ ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ ਜਿਸ ਸੰਗ ਲਾਗੇ ਪ੍ਰਾਣ ਤਿਸੈ ਕਉ ਆਹੀਐ ਬਨ ਬਨ ਫਿਰਾਉ ਉਦਾਸ ਬੂੰਦ ਜਲ ਕਾਰਣ ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣ ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣ ਮਿਤ ਕਾ ਚਿਤ ਅਨੂਪ ਮਰਮ ਨ ਜਾਨੀਐ ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ ਚਿਤ ਹੈ ਚਿਤ ਸਮਾਇ ਤਾਂ ਹੋਵੈ ਰੰਗ ਘਨਾ ਹਰ ਹਾਂ ਚੰਚਲ ਚੋਰ ਹੈ ਮਾਰ ਤਾਂ ਪਾਵ ਹੈ ਸੱਚ ਧਨਾ ਸੁਪਨੈ ਊਭੀ ਭਈ ਗਹਿਓ ਕੀ ਨ ਅੰਚਲਾ ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ ਖੋਜਾਉ ਤਾ ਕੇ ਚਰਣ ਕਹੋ ਕਤ ਪਾਈਐ ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ ਨੈਣ ਨਾ ਦੇਖ ਹੈ ਸਾਧ ਸੇ ਨੈਣ ਬਿਹਾਲਿਆ ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ ਘਟੀਐ ਜਿਵੇਂ ਉਚਾਰਨ ਕੀਤਾ ਭਾਈ ਹਰਪ੍ਰੀਤ ਸਿੰਘ ਜੀ ਨੇ ਇਸੇ ਤਰ੍ਹਾਂ ਪੋਲਾ ਬੋਲਣਾ ਘਟੀਐ ਨਹੀਂ ਕਹਿਣਾ ਕੱਟੀਐ ਇੱਥੇ ਅਦਕ ਲੱਗੇਗਾ ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ
ਘਟੀਆ ਪੋਲਾ ਬੋਲਣਾ ਹੈ ਜੀ। ਪੰਕਜ ਫਾਥੇ ਪੰਕ ਮਹਾਮਦ ਗੁੰਫਿਆ ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੇ ਸਾਂਠ ਧਾਵੋ ਦਸਾ ਅਨੇਕ ਪ੍ਰੇਮ ਪ੍ਰਭ ਕਾਰਣੇ ਪੰਚ ਸਤਾਵ ਹੈ ਦੂਤ ਕਵਨ ਵਿਦ ਮਾਰਣੇ ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ ਹਰ ਹਾਂ ਮਹਾਂ ਬਿਖਾਦੀ ਘਾਤ ਪੂਰਨ ਗੁਰ ਪਾਈਐ ਸਤਿਗੁਰ ਕੀਨੀ ਦਾਤ ਮੂਲ ਨਾ ਨਿਖੁਟਾਈ ਖਾਵਹੁ ਪੁੰਚਹੁ ਸਭ ਗੁਰਮੁਖ ਛੁਟਾਈ ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਾਰ ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਾਰ ਜਿੱਥੇ ਜਾਏ ਭਗਤ ਸੋ ਥਾਨ ਸੁਹਾਵਣਾ ਸਗਲੇ ਹੋਏ ਸੁਖ ਹਰ ਨਾਮ ਧਿਆਵਣਾ ਜੀ ਕਰਨ ਜੈਕਾਰ ਨਿੰਦਕ ਮੋਏ ਪਾਚ ਸਾਜਨ ਮਨ ਆਨੰਦ ਨਾਨਕ ਨਾਮ ਜਪ ਪਾਵਨ ਪਤਤ ਪੁਨੀਤ ਕਤਹਿ ਨਹੀਂ ਸੇਵੀਐ ਝੂਠਾ ਰੰਗ ਖੁਆਰ ਕਹਾਂ ਲਗ ਖੇਵੀਐ ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ ਹਰ ਹਾਂ ਹਉ ਬਲਿਹਾਰੀ ਤਿੰਨ ਜੇ ਦਰਗਹ ਜਾਣਿਆ ਕੀਨੇ ਕਰਮ ਅਨੇਕ ਗਵਾਰ ਬੇਕਾਰ ਘਨ ਮਹਾ ਦੁਰਗੰਧਤ ਵਾਸ ਸਾਠ ਕਾ ਸ਼ਾਰ ਤਨ ਫਿਰ ਤੋ ਗਰਭ ਗੁਬਾਰ ਮਰਨ ਨਹਿ ਜਾਨਾਈ ਹਰ ਹਾਂ ਹਰ ਚੰਦੌਰੀ ਪੇਖ ਕਾਹੇ ਸੱਚ ਮਾਨਾਈ ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਾਈ ਵੈਦਕ ਅਨਕ ਉਪਾਵ ਕਹਾਂ ਲਉ ਭਾਖਾਈ ਏਕੋ ਚੇਤ ਗਵਾਰ ਕਾਜ ਤੇਰੇ ਆਵਈ ਹਰ ਹਾਂ ਬਿਨ ਨਾਵੈ ਤਨ ਸ਼ਾਰ ਬ੍ਰਿਥਾ ਸਭ ਜਾਵਈ ਜਿਸ ਕੀ ਪੂਜੈ ਔਧ ਪੂਜੈ ਕੱਸ ਕੇ ਬੋਲਣਾ ਥੋੜ੍ਹਾ ਉੱਤੇ ਅਧਿਕ ਦੀ ਆਵਾਜ਼ ਦੇ ਕੇ ਪੁੱਜਣ ਤੋਂ ਪੁੱਗ ਜਾਣ ਤੋਂ ਖਤਮ ਹੋ ਜਾਣ ਤੋਂ ਭਾਵ ਹੈ ਜਿਸ ਦੀ ਔਧ ਜਿਸ ਦੀ ਉਮਰ ਪੂਰੀ ਹੋ ਜਾਵੇ ਉਹਨੂੰ ਕੌਣ ਰੱਖ ਸਕਦਾ ਕੌਣ ਬਚਾ ਸਕਦਾ ਕੀ ਡਾਕਟਰੀ ਵੈਦਿਕ ਇਲਾਜ ਭਲਾ ਕੋਈ ਕੀਤੇ ਜਾ ਸਕਦੇ ਨੇ ਔਖਧ ਨਾਮ ਅਪਾਰ ਅਮੋਲਕ ਪੀ ਜਾਈ ਮਿਲ ਮਿਲ ਖਾਵ ਹੈ ਸੰਤ ਸਗਲ ਕਉ ਦੀ ਜਾਈ ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ ਹਰ ਹਾਂ ਹਉ ਬਲਿਹਾਰੀ ਤਿੰਨ ਜੇ ਹਰ ਰੰਗ ਰਾਵਣੇ ਵੈਦਾ ਸੰਦਾ ਸੰਗ ਇਕੱਠਾ ਹੋਇਆ ਔਖਦ ਆਏ ਰਾਸ ਵਿੱਚ ਆਪ ਖਲੋਇਆ ਜੋ ਜੋ ਉਹਨਾਂ ਕਰਮ ਸੋ ਕਰਮ ਹੋਏ ਪਸਰਿਆ ਹਰ ਹਾਂ ਦੁੱਖ ਰੋਗ ਸਭ ਪਾਪ ਤਨ ਤੇ ਖਿਸਰਿਆ।